मरंदन लावे सोरठ गुण बुलावे तुम्हें गुण गावे आसा गुण गुनी पावे आनंद अनहद वजै वाजे हर आप गल मिलावे तुसी पुत भाई परिवार मेरा मन वेखो कर निरजास जियो तुर लिखिया परवाना फिरे नाही गुर जाए हर प्रभ पास जियो सतगुर पाणे अपने कह जावे तुम सर अवर ना कोई भगत हीन नानक जन जम्बे ओसला ही सच्चा सोई वाहेगुरु जी का खालसा वाहेगुरु जी की फतेह सतनाम सतनाम ਦਸਾਂ ਪਾਤਸ਼ਾਹ ਸਰੂਪ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਠ
दर्शन दे दादा ते अंतर के बोलो जी तेहा हुक्म कमाहे कले आवे नानका सदे उठे जाहे दे महवाका अनुसार सरदार सुखदेव सिंह सिद्धू सतगुरु जी आप जिन्हें स्वासा की पूंजी बख्शिश की सी संसारी यात्रा करते हुए कई दिनों तो अकाल चलाना करके सन समूह परिवार ने उन्होंने आत्म सुख शांति वास्ते सतगुरु जी अपने ग्रह विखे श्री सहज पाठ आरंभ करवाए सन जिन्हों के अमृत वेले बाणी संपूर्ण हो के भोग पाए गए हैं उपरंत आप की हजूरी अंदर कलयुग में है कीर्तन प्रधाना गुरमुख जपिए लाए ध्यान के महवाका अनुसार गुरबाणी के शब्द कीर्तन कथा विचारों हुई है सतगुरु जी बाणी पढ़दियां कोलों कीर्तन करदियां कोलों परिवार तो सेवा करदियां कोलों एक नहीं अनेक ही प्रकार दियां भुला चुका हो गई हो अणजान बच्चे समझ के माफ कर देना सतगुरु जी अगे तो समर्थ बख्शिश करनी बोले सो निहाल वाहिगुरु जी का खालसा वाहिगुरु जी की फतेह नाम श्री वाहिगुरु साहिब जी सोलठ महला पंजवा प्रभ अपना अर्दय ते आए घर सही सलामत आए प्रभ अपना हृदय ते आए घर सही सलामत आए संतोख पया संसारे गुर पूरै लै तारे संतो प्रभ मेरा सदा दयाला रहाओ हर नाम हृदय उरतारे तिन सभे थोप सवारे गौर पूरा तुस दिया फिर नानक दुख ना थिया गौर पूरा तुस दिया फिर नानक दुख ना थिया वाहिगुरु जी का खालसा वाहिगुरु जी की फतेह जी का खालसा वाहिगुरु जी की फतेह गुरद्वारा साहब की कमेटी वालों इस परिवार को सम्मानित किया जाना वा मैं गुरद्वारा प्रबंधक कमेटी के मैंबरों को बेनती करना भी वो आ के सम्मानित करन सरदार अमरजीत सिंह कनेडियन एक सरदार करमजीत सिंह अमरीका वाले यूएसए वाले ते बीबी करमजीत कौर आओ जी बग के थाप कालंका कुंदल हो रामा कमल कुसुम चंपक के नामा गोराओ कानरा गलियाना अष्टभुजर दीपक के जाना सब मेरे श्री राग बैरारी करनाटे तरी गौरी गावे आसावरी हे पाचे सिंधवी अलापी श्री राग सियों संग बरंगन लावे सोरठ गुण मलावे तुमी गुण गावे आसा गुण गुनी अबले धर नटे आओ
ਨਾਮ ਨਿਰੰਜਨੋ ਅੰਤ ਚਲਦਿਆ ਹੋਏ ਬਿਲੀ ਜਮਦੂਤ ਕਾਲ ਨਿਖੰਜਨੋ ਸਤਿਗੁਰ ਕੀ ਬੇਨਤੀ ਪਾਈ ਹਰ ਪ੍ਰਭ ਸੁਣੀ ਅਰਦਾਸ ਜੀਓ ਹਰ ਤਾਰ ਕਿਰਪਾ ਸਤਿਗੁਰ ਮਿਲਾਇਆ ਧਨ ਧਨ ਕਹਿ ਸਾ ਵਾਸ ਜੀਓ ਮੇਰੇ ਸਿੱਖ ਸੁਣੋ ਪੁੱਤ ਭਾਈ ਓ ਮੇਰੇ ਹਰ ਪਾਣ ਆਓ ਮੈਂ ਪਾਸ ਜੀਓ ਹਰ ਬਾਣ ਗੁਰਬਾਇਆ ਮੇਰਾ ਹਰ ਪ੍ਰਭ ਕਰੇ ਸਾ ਵਾਸ ਜੀਓ ਭਗਤ ਸਤਿਗੁਰ ਪੁਰਖ ਸੋਈ ਜਿਸ ਹਰ ਪ੍ਰਭ ਪਾਣਾ ਪਾਵੇ ਆਨੰਦ ਅਨਹਦ ਵਜੈ ਵਾਜੇ ਹਰ ਆਪ ਗਲ ਮਿਲਾਵੇ ਤੁਸੀਂ ਪੁੱਤ ਭਾਈ ਪਰਿਵਾਰ ਮੇਰਾ ਮਨ ਵੇਖੋ ਕਰ ਨਿਰਜਾਸ ਜੀਓ ਗੁਰ ਲਿਖਿਆ ਪ੍ਰਵਾਣਾ ਫਿਰੈ ਨਾਹੀ ਗੁਰ ਜਾਏ ਹਰ ਪ੍ਰਭ ਪਾਸ ਜੀਓ ਸਤਿਗੁਰ ਪਾਣੇ ਆਪਣੇ ਆਇਆ ਵਿਛੋੜਾ ਸਭਨਾ ਪੁੱਛੋ ਜਾਏ ਸਿਆਣਿਆ ਅੱਗੇ ਮਿਲਣ ਕੀ ਨਹਾ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਇੱਕ ਓਅੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸਹਿ ਭਉ ਗੁਰ ਪ੍ਰਸਾਦ ਰਾਗ ਸੁਹੀ ਮਹਲਾ ਪਹਿਲਾ ਚੌ ਪਦੇ ਘਰ ਪਹਿਲਾ ਭਾਂਡਾ ਤੋਏ ਬੈਸ ਧੂਪ ਦੇਵੋ ਤੋ ਦੁਧੈ ਕੋ ਜਾਵੋ ਦੂਧ ਕਰਮ ਫੁਨ ਸੁਰਤ ਸਮਾਇਨ ਹੋਏ ਨਿਰਾਸ ਜਮਾਵੋ ਭਾਂਡਾ ਤੋਏ ਬੈਸ ਧੂਪ ਦੇਵੋ ਤੋ ਦੁਧੈ ਕੋ ਜਾਵੋ ਦੂਧ ਕਰਮ ਫੁਨ ਸੁਰਤ ਸਮਾਇਨ ਹੋਏ ਨਿਰਾਸ ਜਵਾਬ ਜਪੋ ਤਾਂ ਇੱਕੋ ਨਾਮਾ ਅਵਰ ਨਿਰਾਫਲ ਕਮਾ ਰਹਾਉ ਇਹ ਮਨ ਇਟੀ ਹਾਥ ਕਰੋ ਫੁਨ ਨੇਤਰੋਂ ਨੀਂਦ ਨਾ ਆਵੇ ਰਸਨਾ ਨਾਮ ਜਪੋ ਤਬ ਮਥੀਐ ਇਨ ਵਿਧਿ ਅੰਮ੍ਰਿਤ ਪਾਵੋ ਮਨ ਸੰਪਟ ਜਿਤ ਸਤ ਸਰਨਾਵਨ ਭਵਨ ਪਾਤੇ ਤ੍ਰਿਪਤ ਕਰੇ ਪੂਜਾ ਪ੍ਰਾਣ ਸੇਵਕ ਜੇ ਸੇਵੇ ਇਨ ਵਿਦ ਸਾਹਿਬ ਰਵਤ ਰਹੇ ਕਹਿੰਦੇ ਕਹਿ ਕਹੇ ਕਹਿ ਜਾਵੇ
तुम सर अवरना कोई भगत हीन नानक जन जंपे हौसला ही सच्चा सोई कहंदे कह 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 जावे तुम सर अवरना कोई भगत हीन नानक जन जंपे हौसला ही सच्चा सोई वाहिगुरु जी का खालसा वाहिगुरु जी की फतेह सतनाम सतनाम नगर निवासी संतान को बेनती की जाती है
ਸਾਬਕਾ ਪ੍ਰਧਾਨ ਸਰਦਾਰ ਸੁਖਦੇਵ ਸਿੰਘ ਜੋ ਕਿ ਕੁਝ ਦਿਨ ਪਹਿਲਾਂ ਸਰਬੱਤ ਦਾ ਬੁਲਾਰਾ ਆਇਆ ਇਸ ਦੁਨੀਆਂ ਤੋਂ ਵਿਛੋੜਾ ਦੇ ਕੇ ਸੋ ਪ੍ਰਵਾਨ ਨੇ ਆਪਣੇ ਗੁਰੇ ਵਿੱਚ ਕਈ ਗ੍ਰਾਮ ਤੋਂ ਸ੍ਰੀ ਸਾਹਿਬ ਪਾਠ ਆਰੰਭ ਕਰਵਾਏ ਸਨ। ਅੰਮ੍ਰਿਤ ਵੇਲੇ ਭੋਗ ਪਾਏ ਗਏ ਉਪਰੰਤ ਪੈ ਸਨ ਗੁਰਦੁਆਰਾ ਸਾਹਿਬ ਕਲਯੁਗ ਹੈ ਕੀਰਤਨ ਪ੍ਰਧਾਨਾ ਗੁਰਮੁਖ ਜਪੀਏ ਰਾਏ ਦੇ ਆਨੰਦ ਦੇ ਹਵਾਕਾਂ ਅਨੁਸਾਰ ਗੁਰਬਾਣੀ ਦੇ ਕੀਰਤਨ ਆਰੰਭ ਹੋਣ ਲੱਗੇ ਹਨ। ਨਗਰ ਨਿਵਾਸੀ ਸੰਗਤਾਂ ਨੂੰ ਬੇਨਤੀ ਹੈ ਗੁਰਦੁਆਰਾ ਸਾਹਿਬ ਹੁਣ ਜੋ ਗੁਰਬਾਣੀ ਸਾਹਿਬ ਕੇ ਸਤਿਗੁਰੇ ਦਰਬਾਰ ਪਹੁੰਚੋ ਗੁਰਬਾਣੀ ਸਰਵਣ ਕਰੋ ਗੇ ਅਤੇ ਸਰਦਾਰ ਸੁਖਦੇਵ ਸਿੰਘ ਦੀ ਅੰਤਮ ਅਰਦਾਸ ਵਿੱਚ ਸ਼ਾਮਲ ਹੋ ਗਏ। ਚੱਲੇ ਪਾਣੀ
अपने सुख सो सब
ਜੀ ਰਾਤ ਅੰਦਰ ਸਨਮਾਨ ਕਰ ਰਹੇ ਹਨ। ਸਨਮਾਨ ਕਰ ਰਹੇ ਹਨ ਹੋਮ ਗੁਰਸਾਈ ਦਾ ਪਹਿਲਵਾਨੜਾ, ਮੈਂ ਗੁਰਮਿਤ ਪੁੱਤ ਸਨਮਾਨੜਾ। ਹੇ ਮਾਲਕ, ਹੇ ਪ੍ਰਭੂ, ਮੈਂ ਮਾਲਕ ਪ੍ਰਭੂ ਦਾ ਅਜਾਣ ਜਿਹਾ ਪਹਿਲਵਾਨ ਸਾਂ, ਹੋ ਗੁਸਾਈ ਦਾ ਪਹਿਲਵਾਨੜਾ, ਮੈਂ ਗੁਰਮਿਤ ਉੱਚ ਮਾਲੜਾ। ਮੈਨੂੰ ਕੋਈ ਸੋਝੀ ਨਹੀਂ ਸੀ, ਪਰ ਜਦੋਂ ਮੈਂ ਗੁਰੂ ਨੂੰ ਮਿਲ ਕੇ ਇਹਨਾਂ ਉੱਚੇ ਦਿਮਾਗੇ ਵਾਲਾ ਪੜ ਗਿਆ, ਆਪਣਾ ਸਤਨਾਮ ਸ਼ੁਰੂਆਤ ਹੁੰਦਾ, ਸਭ ਹੋਈ ਛੁੱਟ ਇਕੱਠੀਆਂ ਦਾ ਬੈਠਾ ਵੇਖਿਆ ਆਪ ਜੀ। ਜਗਤ ਇੱਕ ਅਖਾੜੇ ਵਰਗਾ ਹੈ, ਜਿਸ ਤਰ੍ਹਾਂ ਅਖਾੜੇ ਵਿੱਚ ਇੱਕੋ ਪਹਿਲਵਾਨਾਂ ਦੀ ਘੋੜ ਹੁੰਦੀ ਹੈ, ਕੁਸ਼ਤੀ ਹੁੰਦੀ ਹੈ, ਆਪਾਂ ਸਾਰੇ ਇਸ ਸੰਸਾਰ ਵਿੱਚ ਸਾਰੇ ਜੀਵ ਇਕੱਠੇ ਹੋਏ ਹਾਂ। ਪ੍ਰਭੂ ਆਪਾਂ ਸਾਰਿਆਂ ਨੂੰ ਵੇਖ ਰਿਹਾ ਹੈ, ਆਪਣੇ ਸਤਨਾਮ ਵਾਤ ਰੰਜਨ ਕਰਮ ਘੇਰੀਆਂ ਮਨ ਰੱਖੇ ਲੈਂਦੇ ਫੇਰੀਆਂ, ਵਾਜੇ ਵੱਜ ਰਹੇ ਹਨ, ਢੋਲ ਵੱਜ ਰਹੇ ਹਨ, ਨਗਾਰੇ ਵੱਜ ਰਹੇ ਹਨ, ਭਾਵ ਸਾਰੇ ਜੀਵ ਮਾਇਆ ਵਾਲੇ ਜੋੜ ਭੱਜ ਭੱਜ ਕਰ ਰਹੇ ਹਨ। ਆਪਣੇ ਸਤਨਾਮ ਮਨ ਲੱਗੇ ਲਹਿੰਦੇ ਬੀੜੀਆਂ, ਪਹਿਲਵਾਨ ਆ ਇਕੱਠੇ ਹੋਏ ਹਨ, ਪਿੰਡ ਦੇ ਆਲੇ ਦੁਆਲੇ ਫੇਰੀਆਂ ਲਾ ਰਹੇ ਹਨ, ਮਾਇਆ ਬੋਲ ਇਕੱਠੀ ਕਰ ਰਹੇ ਹਨ। ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਮਾਇਆ ਇਕੱਠੀ ਕਰਦੇ ਹਾਂ, ਉਸੇ ਤਰ੍ਹਾਂ ਸਤਿਗੁਰੂ ਪੰਜਵੇਂ ਪਾਤਸ਼ਾਹ ਕਹਿ ਰਹੇ ਹਨ, ਤੂੰ ਸੰਸਾਰ ਅੰਦਰ ਨਾਮ ਜਪਣ ਵਾਸਤੇ ਆਇਆ ਹੈ, ਪਰ ਤੂੰ ਕੀ ਕਰ ਰਿਹਾ ਹੈ? ਮਨ ਇੱਥੇ ਲੈਂਦੇ ਫੇਰੀਆਂ, ਸਾਰੇ ਪਿੰਡ ਦੇ ਆਲੇ ਦੁਆਲੇ ਜਗਤ ਅਖਾੜੇ ਵਿੱਚ ਫੇਰੀਆਂ ਲਾ ਰਹੇ ਹਨ, ਮਾਇਆ ਪਿੱਛੇ ਭੱਜ ਰਹੇ ਹਾਂ, ਦੌੜ ਰਹੇ ਹਾਂ। ਨਿਹੱਤੇ ਪੰਜ ਜਵਾਨ ਮੈਂ ਗੁਰ ਥਾਪੇ ਦਿੱਤੇ ਕੰਢ ਜੀਓ, ਮੇਰੀ ਪਿੱਠ ਉੱਤੇ ਮੇਰੇ ਗੁਰੂ ਨੇ ਥਾਪੇ ਦਿੱਤੇ, ਥਾਪੜਾ ਦਿੱਤਾ ਕਿ ਮੈਂ ਵਿਰੋਧੀ ਪੰਜੇ ਕਮਾਦਿਤ ਜਵਾਨ ਕਾਬੂ ਕਰ ਲਏ। ਉਹਨਾਂ ਦਾ ਉਹ ਟਾਸਰਾ ਹੋਇਆ, ਸਭ ਇਕੱਠੇ ਹੋਏ ਆਇਆ, ਘਰ ਜਸ ਵਾਟ ਵਟਾਇਆ। ਸਾਰੇ ਮਨੁੱਖ ਇਸ ਧਰਤੀ ਤੇ ਜਨਮ ਲੈ ਕੇ ਆਏ ਹਨ, ਸਭ ਇਕੱਠੇ ਹੋਏ ਆਇਆ, ਘਰ ਜਸਨ ਵਾਟ ਵਟਾਇਆ। ਪਰ ਇੱਥੇ ਆਪੋ ਆਪਣੇ ਕੀਤੇ ਕਰਮਾਂ ਅਨੁਸਾਰ ਪਰਲੋਕ ਘਰ ਵਿੱਚ ਵੱਖ ਪਜੰਦਾ ਵਿੱਚ ਕਹਿ ਕੇ ਜਾਣਗੇ ਆਪਣੇ ਸਤਨਾਮ ਸ੍ਰੀ ਵਾਹਿਗੁਰੂ। ਗੁਰਮੁਖ ਨਾਮਾ ਲੈ ਗਏ ਮਨਮੁਖ ਚੰਨੇ ਮੂਲ ਕਰਵਾਏ ਜੀਓ, ਜਿਹੜੇ ਮਨੁੱਖ ਗੁਰੂ ਦੇ ਦੱਸੇ ਰਾਹ ਤੇ ਤੁਰ ਜਾ ਰਹੇ ਹਨ ਤੇ ਤੁਰ ਰਹੇ ਹਨ, ਇੱਥੋਂ ਪਰਮਾਤਮਾ ਦਾ ਨਾਮ ਲੈ ਰਹੇ ਹਨ, ਪਰ ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਬੰਦੇ ਪਹਿਲੀ ਰਾਸ ਪੰਜੀਤੀ ਗਵਾ ਲੈਂਦੇ ਹਨ। ਆਪਣੇ ਸਤਨਾਮ ਸ੍ਰੀ ਵਾਹਿਗੁਰੂ। ਪੰਜਵੇਂ ਪਾਤਸ਼ਾਹ ਕਹਿ ਰਹੇ ਹਨ, ਗੁਰਮੁਖ ਉਹ ਹਨ ਜਿਹੜੇ ਇਸ ਧਰਤੀ ਤੇ ਰਹਿ ਕੇ ਵੀ ਨਾਮ ਜਪ ਰਹੇ ਹਨ, ਲਾਹਾ ਲੈ ਰਹੇ ਹਨ। ਮਨਮੁਖ ਉਹ ਹਨ, ਖਾਣਾ ਪੀਣਾ ਹੱਸਣਾ ਸੋਣਾ ਵਿਸਰ ਗਿਆ ਹੈ, ਵਰਨਾ ਪਸ਼ੂਆਂ ਵਾਂਗ ਸਾਰਾ ਦਿਨ ਖਾ ਪੀ ਕੇ ਸੁੱਤੇ ਰਹਿਣਾ, ਕੋਈ ਕੰਮ ਨਹੀਂ ਕਰਨਾ, ਨਾ ਨਾਮ ਜਪਣਾ, ਨਾ ਸਿਮਰਨ ਕਰਨਾ, ਨਾ ਸੇਵਾ ਕਰਨੀ,
ਸਤਿਗੁਰਾਂ ਨੇ ਉਹਨਾਂ ਨੂੰ ਮਨ ਨੂੰ ਕਿਹਾ ਗਿਆ ਹੈ ਮੰਦੇ ਕਰਮ ਕਰਨ ਵਾਲੇ ਤੂੰ ਵਰਨਾ ਚੰਗਾ ਮਹਾਰਾ ਹਰ ਦਿਸੈ ਹਰ ਜਾਗਰਾ ਹੇ ਪ੍ਰਮਾਤਮਾ ਤੇਰਾ ਨਾਮ ਹਰ ਦਿਸੈ ਹਾਜ਼ਰ ਲਹਰਾ ਫਿਰ ਵੀ ਤੂੰ ਸਾਰੇ ਜਗ ਦੇ ਵਿੱਚ ਪ੍ਰਤੱਖ ਹੈ ਆਪਣੇ ਸਤਨਾਮ ਸ੍ਰੀ ਵਾਹਿਗੁਰੂ ਸੁਣ ਸੁਣ ਪੁਜਾ ਧਿਆਇ ਦੇ ਤੇਰੇ ਭਗਤ ਰਤੇ ਗੁਰਦਾਸ ਜੀ ਤੂੰ ਤਾਂ ਗੁਰਾਂ ਦਾ ਖਜ਼ਾਨਾ ਹੈ ਤੇਰੇ ਭਗਤ ਤੇਰੇ ਪਿਆਰ ਵਿੱਚ ਰੰਗੇ ਰਹਿੰਦੇ ਹਨ ਆਪਣੇ ਸਤਨਾਮ ਸ੍ਰੀ ਵਾਹਿਗੁਰੂ ਮੈਂ ਜੁਗ ਜੁਗ ਰਿਹਾ ਸੇਵੜੀ ਗੁਰ ਕੱਟੀ ਨੰਗੀ ਦੇਵੜੀ ਮੈਂ ਸਦਾ ਹੀ ਉਸ ਪਿਆਰੇ ਪ੍ਰਭੂ ਦੀ ਸੋਹਣੀ ਸੇਵਾ ਭਗਤੀ ਕਰਦਾ ਰਹਿੰਦਾ ਹਾਂ ਜਿਨ੍ਹਾਂ ਨੇ ਮੇਰੀ ਗੁਰ ਕੱਟੀ ਮਹਿੰਦੀ ਜੇਵੜੀ ਜੇਵੜੀ ਦਾ ਮਤਲਬ ਰੱਸੀ ਪਾਣੀ ਗੁਰੂ ਨੇ ਮੇਰੀ ਮਾਇਆ ਮੋਹ ਦੀ ਫਾਹੀ ਕੱਢ ਦਿੱਤੀ ਆਪਣੇ ਸਤਨਾਮ ਸ੍ਰੀ ਵਾਹਿਗੁਰੂ ਨੂੰ ਬਹੁ ਗੌੜ ਸਿੰਜਣਾ ਨੱਚੋ ਨਾਨਕ ਕੌਸਰ ਲੱਗਾ ਪਾਲ ਜੀ ਹੇ ਨਾਨਕ ਆਪ ਹੁਣ ਮੈਂ ਮੁੜ ਮੁੜ ਇਸ ਦਰਤ ਅਖਾੜੇ ਵਿੱਚ ਭਗਤਾ ਨਹੀਂ ਫਿਰਾਂਗਾ ਕਿਉਂਕਿ ਗੁਰੂ ਨੇ ਮੇਰੇ ਤੇ ਕਿਰਪਾ ਕੀਤੀ ਹੁਣ ਕੇ ਮੈਂ ਸਿਮਰਨ ਭਗਤੀ ਵਿੱਚ ਮੌਕਾ ਪ੍ਰਾਪਤ ਕਰ ਲਿਆ ਤੋ ਸਤਨਾਮ ਸ੍ਰੀ ਵਾਹਿਗੁਰੂ ਜਦੋਂ ਬੱਚਾ ਜਨਮ ਲੈਂਦਾ ਹੈ ਉਸਦੀ ਜੀਵ ਉਸ ਪ੍ਰਕਾਰ ਪਰਮਾਤਮਾ ਰੱਖੀ ਹੁੰਦੀ ਹੈ ਜਦੋਂ ਜਨਮ ਲੈਂਦਾ ਹੈ ਉਹਦੀ ਜੀਵ ਉਸ ਪਰਮਾਤਮਾ ਨਾਲ ਟੁੱਟ ਜਾਂਦੀ ਹੈ ਆਪਣੇ ਸਤਨਾਮ ਆਪਾਂ ਸਾਰੇ ਜਿਹੜੇ ਧਨੀਵਾਨ ਬੱਚਾ ਰੋ ਪਿਆ ਭੁੱਖ ਲੱਗੀ ਕੋਈ ਹੋ ਗਿਆ ਪਰ ਨਹੀਂ ਜੋ ਇਸ ਧਰਤੀ ਤੇ ਜਨਮ ਲੈ ਲਿਆ ਉਸਨੂੰ ਬਹੁਤ ਦੁੱਖ ਹੁੰਦਾ ਕਿ ਮੇਰੀ ਲੇਵਰ ਟੁੱਟ ਗਈ ਹੈ ਫਿਰ ਬਹੁਤ ਉੱਚਾ ਉੱਚਾ ਹੁੰਦਾ ਹੈ ਆਪਣੇ ਸਤਨਾਮ ਸ੍ਰੀ ਵਾਹਿਗੁਰੂ ਇਸ ਕਰਕੇ ਗੁਰਮੁਖ ਉਹ ਬੰਦੇ ਹੁੰਦੇ ਹਨ ਜਿਹੜੇ ਇਸ ਮਾਤ ਲੋਕ ਵਿੱਚ ਰਹਿ ਕੇ ਵੀ ਉਸ ਅਕਾਲ ਪੁਰਖ ਨੂੰ ਯਾਦ ਕਰਦੇ ਹਨ ਜਿਸ ਤਰ੍ਹਾਂ ਭਾਈ ਸੁਖਦੇਵ ਸਿੰਘ ਜੀ ਸਾਬਕਾ ਪ੍ਰਧਾਨ ਸਤਿਗੁਰਾਂ ਦੇ ਬਹੁਤ ਕਿਰਪਾ ਨਿਤਨੇਮੀ ਗੁਰਦੁਆਰਾ ਦੀ ਜੋ ਪ੍ਰਧਾਨਗੀ ਹੈ ਜੋ ਸੇਵਾ ਹੈ ਬਹੁਤ ਭਾਗਾਂ ਨਾਲ ਮਿਲਦੀ ਹੈ ਕਿ ਕੋਈ ਵੀ ਬੰਦਾ ਕਰ ਸਕਦਾ ਹੈ ਆਪਣੇ ਸਤਨਾਮ ਸ੍ਰੀ ਵਾਹਿਗੁਰੂ ਇੱਕੀ ਸਾਲ ਫੌਜ ਵਿੱਚ ਸਰਵਿਸ ਕੀਤੀ ਗੁਰਦੁਆਰਾ ਸਾਹਿਬ ਦੇ ਪ੍ਰਧਾਨ